ਟਾਈਮ ਇੱਥੋਂ ਆਏ ਥੱਲੇ ਨੂੰ ਜਾ ਕੇ ਨਿਸ਼ਾਨ ਤੋਂ ਥੱਲੇ ਨੂੰ ਨਿਸ਼ਾਨ ਤੱਕ, ਥੱਲੇ ਤੱਕ ਕ੍ਰੈਂਕ ਤੱਕ, ਕੇਮ ਤੋਂ ਲੈ ਕੇ ਕ੍ਰੈਂਕ ਤੱਕ, ਆ ਕੇਮ ਦੇ ਨਿਸ਼ਾਨ ਤੋਂ ਲੈ ਕੇ ਕ੍ਰੈਂਕ ਦੇ ਨਿਸ਼ਾਨ ਤੱਕ ਇੱਥੇ ਬਣਦਾ 33 ਦੰਦੇ ਆ ਨਿਸ਼ਾਨ ਤੋਂ ਨਿਸ਼ਾਨ ਤੱਕ। ਆ ਨਿਸ਼ਾਨ ਤੋਂ ਚੱਲ ਆ ਨਿਸ਼ਾਨ ਤੋਂ ਪੰਪ ਤੋਂ ਹੋ ਕੇ ਇੱਥੇ ਤੱਕ 39 ਦੰਦੇ ਆ। 39 ਦਿੰਦੇ। ਠੀਕ ਹੈ। ਆ ਟੋ ਆ, ਐਗਜ਼ਾਸਟ ਵਾਲ ਖੁੱਲ੍ਹਾ ਹੋਣਾ ਚਾਹੀਦਾ। ਇੱਧਰੋਂ ਟੋਆਂ ਆਪਦੇ ਪੋਜੀਸ਼ਨ 'ਤੇ ਹੋਣੀਆਂ ਚਾਹੀਦੀਆਂ। ਇੱਧਰੋਂ ਇਨਟੇਕ ਵਾਲ ਖੁੱਲ੍ਹਾ ਹੋਣਾ ਚਾਹੀਦਾ, ਇਨਟੇਕ ਕੇਮ ਦਾ। ਅਤੇ ਇੱਧਰੋਂ ਸਲੈਂਸਰ ਵਾਲੀ ਵਾਲ ਦਾ ਜਿਹੜਾ 2 ਨੰਬਰ ਆ, ਸਲੈਂਸਰ ਵਾਲਾ ਵਾਲ ਖੁੱਲ੍ਹਾ ਹੋਣਾ ਚਾਹੀਦਾ। ਓਕੇ।